इन्होंने ला दी। बाजी की माड़ी जी की मेरे बाजी हां नहीं इतने ते जांदी पीए लाए तो ते बाजी नहीं हो गया है जो लाए तो तो फिर कितने देसी नहीं ना चल बाजी जोरो बाकी सोना दे नाम हाल बड़े सा ते नाम छोटे सा वो टे सा बाजी मेरे नाल सोने सा हां ऐसे दो ਸਾਡੇ ਤਿੰਨਾਂ ਭੈਣਾਂ ਦੇ ਸੋਹਣੇ ਵਾਲ ਸਨ ਤੇ ਦੋਵਾਂ ਭੈਣਾਂ ਦੇ ਸੋਹਣੇ ਮੇਰੇ ਵੀ ਸਰ ਪਰ ਮੇਰੇ ਲੰਬੇ ਨਹੀਂ ਸਨ ਹੁੰਦੇ ਇਹ ਨਹੀਂ ਐਡੇ ਐਡੇ ਨਹੀਂ ਰਾਣੀ ਤੇਰੇ ਨਹੀਂ ਸਨ ਨਾ ਤੇਰੇ ਸੋਹਣੇ ਬਾਜੀ ਦੇ ਮੋਟੇ ਮੋਟੇ ਸਨ ਸਾਡੇ ਵਾਲ ਮੇਰੇ ਬੀਨਾ ਦੇ ਬਾਜੀ ਮਜ਼ਦੂਰਾਂ ਦੇ ਵਾਲ ਸਨ ਲੰਬੇ ਤੇ ਕਾਲੇ ਸੋਹਣੇ ਗਲੇ ਆਹੋ ਇੱਕ ਮੈਨੂੰ ਮਾਈ ਆਉਂਦੀ ਹੈ ਨੀਤੀ ਹੈ ਇਹ ਵਾਲਾਂ ਨੂੰ ਕਿਹੜਾ ਨਾਨੀ ਕੀ ਨਾਨੀ ਮੈਂ ਅੰਮਾ ਜੀ ਮੈਂ ਤੇ ਕੁਛ ਨਹੀਂ ਨਾਨੀ ਨਹੀਂ ਇੱਥੇ ਟੁਰਦੀ ਆ ਬਈ ਸਾਰੀਆਂ ਮੈਨੂੰ ਜ਼ਹਿਰਾਂ ਨਾਲ ਲਜੂਆਂ ਚੜੀਆਂ ਨੇ ਕੋਈ ਵੀ ਨੱਚੀ ਨਾ ਸਕੂਲ ਹੁੰਦਾ ਪਿਆ ਦਿਲ ਕਰਦਾ ਮੈਂ ਸੌਂ ਗਿਆ क्या करूं जो अभी आप तस्वीर आपकी बनती आपने कभी स्माइल नहीं की ना ना जरा आप एक स्माइल करें मैं आपकी तस्वीर पे बना दूं बस ऐन दे दी को जी नानी नहीं बननी है ਆਸ਼ਾ ਵੀ ਹੈ ਜੀ ਸੀਨਾ ਕਰਦੀ ਹੈ ਜੋ ਜਿਹੜਾ ਬਣਾਉਂਦਾ ਹੀ ਨਾ ਕਹਿੰਦਾ ਪੁੱਟ ਪੁੱਟ ਕੇ ਆਇਆ ਨਾ ਤੇ ਅੱਗੇ ਨਾਲ ਬਹੁਤ ਫਰਕ ਪਿਆ ਅੱਗੇ ਨਾਲ ਨਾ ਕਾਫੀ ਫਰਕ ਪਿਆ ਸੀ ਹੋਰ ਸੁਣਾ ਸ਼ਾਗ ਸ਼ਾਗ ਕਰਦੀ ਹੈ ਮਾਮੀ ਕਹਿੰਦੇ ਨੇ ਫਿਰ ਸੇਧ ਕਰਾਂ ਨਾਲ ਹੀ ਫਿਰ ਵਾਪਸ ਸਕੂਲ ਜਾਣਾ ਮੈਂ ਬੱਚੇ
ਮਾਮੂ ਦੀ 14 ਦੀ ਫਲਾਈਟ ਹੈ ਨਾ ਤੇ 12 ਨੂੰ ਉਹਨਾਂ ਨੇ ਆਉਣਾ ਹੈ ਨਾ ਦੋ ਦਿਨ ਪਹਿਲਾਂ ਕਿਹਾ ਕਿ ਫਿਰ ਮਾਮੂ ਤੇਰੇ ਘਰ ਟੁੱਟ ਜਾਣਗੇ ਤੇਰੀ ਫੈਮਲੀ ਆਪਣੇ ਘਰ ਟੁੱਟ ਜਾਏਗੀ ਮਾਮੂ ਘਰ ਟੁੱਟ ਜਾਊਗਾ ਫਿਰ ਉਹ ਆਪਣੀ ਮੀਆਂ ਨਾਲ ਰੁੜ ਜਾਊਗਾ ਗੁਜਰਾਲ ਸਾਡੇ 700 ਲਿਆ ਤੇ ਟਾਈਮ ਨੀ ਨਾ ਪੈਸੇ ਲਏ ਨਾ ਤੇ ਰਿਕਸ਼ੇ ਨੂੰ ਪੁੱਛਿਆ 1000 ਨਾਲ ਪੈਸੇ ਜਿਸ ਤਰ੍ਹਾਂ ਅਸਾਂ ਪੁੱਛ ਕੇ ਜਾਣਾ ਕਿ ਅਸਾਂ ਉਹਦੇ ਜਾਣਾ ਮੈਟਰੋ ਦੇ ਸਟਾਪ 'ਤੇ ਫਾਇਦਾ 1200 ਰੁਪਈਆ ਦੇ ਗਈ ਅੰਦਰ ਜਾਂ ਤਾਂ ਨਰਮ ਬਾਹਰੋਂ ਕਿਤੇ ਲਵਾ ਨਹੀਂ 800 ਆਉਂਦੀ ਸੀ ਵਾਲਾਂ ਨੂੰ ਗੁੰਝਲ ਪਏ ਨੇ ਸਲਾਮ ਦੇ ਮੇਰੀ ਸ਼ੁਕਰ ਹੈ ਅੱਲਾ ਜ਼ਾਤ ਹੈ ਨਾਲੇ ਪਕਵਾਨ ਖਾਣੇ ਨਾਲੇ ਭਰਜਾਈ ਨੂੰ ਮਾਫੀ ਮੰਗਵਾਉਣੀ ਇਹਨਾਂ ਦੇ ਵੇ ਥੋੜਕੇ ਨਾ ਮਵੇ ਹਰ ਤਰ੍ਹਾਂ ਦੀ ਪਰੇਸ਼ਾਨੀ ਤੋਂ ਅੱਲਾ ਬਚਾਈ ਰੱਖੇ ਅੱਲਾ ਦੇ ਬੱਚਿਆਂ ਨੂੰ ਨੇਕ ਕਰੇ ਇਸ਼ਾਰ ਦਾ ਸਵੇਰੇ ਸਾਲੇ ਬਣਾਏ ਯਾ ਸੁਬਾ ਜੁਨੀ ਰੱਬ ਸੋਨਾ ਜੇ ਇਹ ਦਿੰਦਾ ਤੇ ਇੱਜ਼ਤ ਵੀ ਬੜੀ ਦਿੰਦਾ ਤੇਲ ਹੁੰਦਾ ਤੇ ਮੰਮੀ ਲਾ ਲਈ ਨੀ ਤੇਲ ਹੋਰੇ ਕਿੱਥੇ ਪਿਆ ਨੀ ਮੇਰੀ ਛੋਟੀ ਸੀ ਭੈਣ
ਦੀ ਇੱਥੇ ਅੱਲਾ ਦੀ ਕਸਮ ਹੈ ਅੱਜ ਟੁੱਟਦੀ ਹੈ ਉੱਥੇ ਬੋਲਦੀ ਨਾ ਸ਼ੀਨਾ ਸ਼ੀਨਾ ਬਿਨਾ ਨਿਗਾਣੀਏ ਤੇਲ ਦੇ ਸਰੋਂ ਲੈ ਲਓ ਇੱਥੇ ਲਿਖਾਂ ਨੂੰ ਤੇਲ ਲਵਾ ਲਾ ਮੈਂ ਮਜ਼ਾ ਨੀਚੇ ਕੋਈ ਕੱਪੜਾ ਰੱਖ ਲਓ चलो ਕੁਰਬਾਨੀ ਕਰਨੀ ਹੋਈ ਆਂਟੀ ਜੀ ਨੇ ਅੱਜ ਪਕਾਇਆ ਸੀ ਹਲਵਾ ਕੱਦੂ ਤੇ ਉਹ ਖਾਧਾ ਸੀ ਬੜਾ ਮਜ਼ੇ ਦਾ ਬਣਿਆ ਸੀ ਲੇਕਿਨ ਆਂਟੀ ਕੋਲ ਨਾ ਮਿਰਚਾਂ ਜ਼ਰਾ ਤੇਜ਼ ਹੋ ਗਈਆਂ ਸੀ ਸਾਡੀ ਸਾਰੀਆਂ ਭੈਣਾਂ ਵਿੱਚ ਹੱਥ ਜ਼ਾਇਕਾ ਹੈ ਅਬਾ ਜੀ ਜੀ ਨਾ ਅਜੇ ਭਾਵੇਂ ਨਹੀਂ ਵੀ ਹਾਂਡੀ ਪਕਾਉਂਦੇ ਪਰ ਜਦੋਂ ਪਕਾਉਂਦੇ ਨੇ ਮਜ਼ੇ ਦੀ ਪਕਾਉਂਦੇ ਨੇ ਤੇ ਵੈਸੇ ਤੇ ਤੂੰ ਦੱਸਾਂ ਮੈਂ ਤੇ ਬਾਜੀ ਦਿਹਾਤੀ ਬੜੀ ਬੜੀ ਖਾਧੀ ਕਿਉਂਕਿ ਬਾਜੀ ਪਤਾ ਦਾਲ ਕਰੀ ਲੈ ਪਕਾਉਂਦੇ ਹੁੰਦੇ ਸਨ ਮੈਨੂੰ ਅੱਛੀ ਤਰ੍ਹਾਂ ਯਾਦ ਮੈਨੂੰ ਬੜਾ ਮਜ਼ਾ ਆਉਂਦਾ ਸੀ ਉਹ ਤੁਸੀਂ ਛੋਟੀ ਹੋ ਨਾ ਉਦੋਂ ਤੇ ਬਾਜੀ ਉਸ ਵਾਰ ਪਕਾਉਂਦੇ ਸਨ ਅਤੇ ਮੈਂ ਤੇ ਪਤਾ ਤੁਹਾਡੀ ਤੁਸੀਂ ਛੋਟੇ ਛੋਟੇ ਸਨ ਜਦੋਂ ਬਾਜੀ ਘਰ ਜਾਂਦੀ ਸੀ ਅਤੇ ਮੈਂ ਬਾਜੀ ਦਿਹਾਤੀ ਵੀ ਜ਼ਿਆਦਾ ਸਾਡੀ ਪਕਾਉਂਦੇ ਸੀ ਸਭ ਮਜ਼ੇ ਦੇ ਪਕਾਉਂਦੇ ਹੁੰਦੇ ਸਨ ਰਮਜ਼ਾਨੀ ਦੱਸਦੀ ਸੀ ਆਸ਼ਾ ਮਾਸੀ ਤੇਰੀ ਤੇ ਮੈਂ ਮਾਸੀ ਜੀ ਨਾਲ ਤੇ ਮੈਂ ਵੀ ਆਖਾਂ ਬਾਜੀ ਇਹ ਮੈਨੂੰ ਬੜਾ ਚੰਗਾ ਲੱਗਦਾ ਹੁੰਦਾ ਸਾਜੇ ਤੇ ਪਰ ਹੁਣ ਨੀ ਮੈਨੂੰ ਚੰਗਾ ਲੱਗਦਾ ਨਾ ਹੁਣ ਜਦੋਂ ਸ਼ੋਅ ਜਦੋਂ ਇਹਨੇ ਚਲਾਇਆ ਨਾ ਕਿਤੇ ਠੜਕੀ ਭਾਨ ਆਪਣਾ ਵਿਖਾਇਆ ਸੀ ਨਾ ਬਾਜੀ ਹੁਣ ਜੀ ਮੈਨੂੰ ਚੰਗਾ ਲੱਗਦਾ ਅੱਗੋਂ ਬਾਜੀ ਕਹਿੰਦੇ ਰਾਹੋ ਦੂਜਾ ਵਿਆਹ ਕਰ ਲਿਆ ਸੀ ਤੇ ਇਵੇਂ ਦੇਰ 'ਚ
ਇਹਨੇ ਦੇ ਥੋੜੀ ਦੇਰ ਬਾਅਦ ਤੇਰੀ ਮਾਮੀ ਉਤੋਂ ਥੱਲੇ ਆਏ ਨੇ ਤੇ ਕਹਿੰਦੇ ਨੇ ਲਿਆ ਲਿਆ ਕਰ ਅਮਰ ਲੈ ਕੇ ਪੋਤ ਹੋ ਗਿਆ ਅਸੀਂ ਟੀਵੀ ਤੇ ਡਰਾਮਾ ਲਾਇਆ ਅਸੀਂ ਨਾ ਸਾਨੂੰ ਤਾਂ ਨੀ ਸੀ ਪਤਾ ਲੱਗਾ ਤੈਨੂੰ ਕਹਿੰਦਾ ਦੁੱਖ ਹੋਇਆ ਵੇ ਕੋਈ ਵੀ ਠੀਕ ਹੈ ਬਹੁਤ ਹੋਇਆ ਬਹਰਹਾਲ ਪੁੱਤਰ ਇੰਨੀ ਉਹਦੀ ਇੱਜ਼ਤ ਮਾਸ਼ਾਅੱਲਾ ਬਣੀ ਸੀ ਕੋਈ ਵੀ ਜਾਣ ਲੱਗਿਆ ਉਹ ਆਪਣੀ ਇੱਜ਼ਤ ਜਿਹੜੀ ਹੈ ਨਾ ਕਰ ਗਿਆ ਕੋਈ ਵੀ ਹਾਂ ਨਹੀਂ ਕੋਈ ਵੀ ਨੀ ਪਹਿਲੀ ਬੁੱਢੀ ਨੂੰ ਤਲਾਕ ਕੇ ਦਿੱਤੀ ਹੈ ਉਹਦੇ ਬੱਚੇ ਮੇਰਾ ਸਿਰ ਤੇ ਆ ਗਏ ਨਹੀਂ ਤੇ ਹਾਏ ਹਾਏ ਧੀਏ ਅੱਛਾ ਨਹੀਂ ਸਿਰਫ ਇੱਥੇ ਹੀ ਮਾਲਦੀ ਸਹੀ ਹੋ ਜਾਂਦੀ ਕਹਿੰਦੇ ਨੇ ਕਿ ਉਹਦੇ ਪੁੱਤਰ ਨੇ ਆਖਿਆ ਕੋਈ ਵੀ ਕਿ ਮੈਂ ਆਵਾਂਗਾ ਤੇ ਫਿਰ ਇਹਦਾ ਪੋਸਟਮਾਰਟਮ ਕਰਿਆ ਜੇ ਨਹੀਂ ਤੇ ਐਸੇ ਕੀ ਕਹਿੰਦੇ ਨੇ ਨਾ ਕਿ ਹਰ ਵਕਤ ਆਪਣੇ ਚ ਆਜਿਜ਼ੀ ਲਿਆਓ ਅੱਲਾ ਨੇ ਦਿੱਤਾ ਤਾਂ ਜੇ ਨਹੀਂ ਦਿੱਤਾ ਤਾਂ ਅੱਲਾ ਨੂੰ ਰੱਖਦਾ ਮੈਨੂੰ ਯਕੀਨ ਕਰ ਉਸੇ ਵਕਤ ਉਹ ਵੀ ਯਾਦ ਆ ਗਿਆ ਸੀ ਸ਼ਿਫਾਂ ਦਾ ਪਿਓ ਸਹੀ ਗੱਲ ਸਹੀ ਕਹਿੰਦੇ ਮੈਂ ਅੱਲਾ ਦੀ ਕਿਸਮ ਉਸੇ ਵਕਤ ਮੈਨੂੰ ਸ਼ਿਫਾਂ ਦਾ ਪਿਓ ਯਾਦ ਆ ਗਿਆ ਸੀ ਮੈਂ ਕਿਹਾ ਐਡੀ ਅੱਛੀ ਉਹ ਜ਼ਿੰਦਗੀ ਗੁਜ਼ਾਰ ਕੇ ਗਿਆ ਸੀ ਨਾ ਮੇਰੇ ਤਾਂ ਛੋਟੇ ਦੋ ਭਰਾ ਨੇ ਇੱਕ ਹੀ ਹੋਇਆ ਤਿੰਨ ਛੋਟ ਬਹੁਤ ਬਾਅਦ ਤੂੰ ਇਸ ਨੇ ਛੱਡਾ ਹੋਇਆ ਸੀ ਦਿਲਦੇ ਵੀ ਬੋਲ ਲਈ ਭਰਾ ਦੇ ਛੋਟੀ ਤੋਂ ਬਾਅਦ ਛੱਡਾ ਬਾਜੀ ਤੋਂ ਬਾਅਦ ਰੱਜੋ
बशर का इन्हों का चार पांच साल का फर्क विचकार ही होना शुरू हो गई मार भी जे ओने भी उठ के रात ओने की करना सो की सो करके आप ही सभा गल्ला करिए की करना जो सो के गल्लां करके फिर चले जाइएगा जी ਅਸੀਂ ਤੇ ਕੋਈ ਵੀ ਭਤੀਜੀ ਨੂੰ ਪਤਾ ਕੀ ਕਰਨੇ ਆ ਸੋ ਜਾਂਦੇ ਆ ਇਹ ਜਾਣਾ ਟੀਮ ਕੋਈ ਸਬਦੀਆਂ ਇੱਕ ਕਦੀ ਉਹਨਾਂ ਨੂੰ ਐਮਏ ਕਰਾਇਆ ਹੁੰਦਾ ਜੇ ਕਦੀ ਕੁਛ ਆ ਕੋ ਜ਼ਬਰਦਸਤ ਆਪੋ ਆਤਾ ਇੰਗਲਿਸ਼ ਆਤੀ ਆ बाबा किधर बाबा को बोलो ना बाबा ऊपर से तार देते खाना दूं रे जी जान अच्छी रोटी बोलती रोटी मेरी बहन का मियाँ आ रहा है आ गया है और मैं स्टाइल बना दूँ प्यारा सा और हल्की हल्की लिपस्टिक लगा लूँगी होठों को ऊपर और गालों के ऊपर और सादा सा मेकअप हो जाएगा और ज़रूरत पड़ने पे ये बाहर भी जाके उल्टिंग कर सकते हैं नहीं करते हम बहने दो पास हैं हमसे उन्होंने कुछ सुने खाने ये हरकत करके उनको ये कहना है कि हाथ नहीं लगाना बस
ਟੂਥ ਵਾਲਾ ਆ ਗਿਆ ਬਾਜੀ ਜਾਓ ਪਤਾ ਸੁਤੇ ਪਤਾ ਸੁਤੇ ਇਹਨਾਂ ਨੂੰ ਕਿਉਂ ਕਹੋ ਉੱਤੋਂ ਦੀ ਟੱਪ ਕਟੋ ਮੇਰੇ ਕੋਲ ਟੱਪਿਆ ਜਾਂਦਾ ਇਹਨਾਂ ਜ਼ਰਾ ਆਪਣੀ ਕੁਰਸੀ ਨੂੰ ਇੱਥੇ ਕਰ ਲਿਆ ਰੋਟੀ ਵੀ ਟਪਾ ਦੇ ਚਲੋ ਆਪ ਐਸੇ ਸ਼ਹਿਰ ਚੇਂਜ ਕਰੇ ਐਸੇ ਸ਼ਾਬਾਸ਼ भजनीफ 500 रुपया तैयार कर लिया आपकी बेगम को तैयार हो कर लिया है हमने दूध वाले बर्तन चो बाजी उधर वेख्या जे आ रही एक मिनट आ गई आप चलो अब बना लिया।